ਇਸ ਤੋਂ ਇਲਾਵਾ ਮੋਰ ਓਵਰ ਅਕਸਰ frequently ਸਬੂਤ evidence ਸਰਵੇਖਣ ਸਰਵੇ ਸਮਰਥਕ ਸੁਪੋਰਟਰ ਲੱਕੜ ਵੁੱਡ ਗਵਾਹ ਵਿਟਨੈਸ ਹਿੰਸਕ ਵਾਇਲੈਂਟ ਅੰਦੋਲਨ ਮੂਵਮੈਂਟ ਪ੍ਰੇਰਨਾ ਮੋਟੀਵੇਸ਼ਨ ਵਰਦੀ ਯੂਨੀਫਾਰਮ ਅਧੀਨ ਅੰਡਰ ਸੁਰੰਗ ਟਨਲ ਉਮੀਦ ਹੋਪ ਸਨਮਾਨ ਓਨਰ ਹਾਲਾਂਕਿ however ਸਬੂਤ proof ਇਲਾਜ ਟ੍ਰੀਟਮੈਂਟ ਚਿੰਨ੍ਹ ਸਿੰਬਲ ਸ਼ੱਕੀ ਸਸਪੈਕਟ ਭੂਮਿਕਾ ਰੋਲ ਰੱਸੀ ਰੋਪ ਮੋਟੇ ਤੌਰ ਤੇ ਰਫਲੀ ਵਿਰੋਧ ਪ੍ਰੋਟੈਸਟ ਉਤਪਾਦ ਪ੍ਰੋਡਕਟ ਕੋਈ ਨਹੀਂ nobody ਬਹੁਤ ਵੱਡਾ huge ਵਿਰਾਸਤ ਹੈਰੀਟੇਜ ਨੋਵਲ ਅਜਾਇਬ ਘਰ ਮਿਊਜ਼ੀਅਮ ਮਾਸਪੇਸ਼ੀ ਮਸਲ ਨੈਤਿਕ ਮੋਰਲ ਆਧੁਨਿਕ ਮਾਡਰਨ ਪ੍ਰਯੋਗਸ਼ਾਲਾ ਲੈਬੋਰੇਟਰੀ ਘਾਟ ਲੈਕ ਵੱਧ ਰਿਹਾ ਹੈ growing ਚਲਾ ਗਿਆ gone ਝੀਲ ਲੇਕ ਗੋਦ ਲੈਣਾ ਅਡੋਪਟ ਫਾਇਦਾ ਐਡਵਾਂਟੇਜ ਚਿੜੀਆ ਘਰ ਜ਼ੂ ਤੰਗ ਨੈਰੋ ਰਾਸ਼ਟਰੀ ਨੈਸ਼ਨਲ
ਰਾਸ਼ਟਰ ਨੇਸ਼ਨ ਨੇਸ਼ਨ ਅਜੇ ਤੱਕ ਯੈਟ ਯੈਟ ਲਿਖਿਆ ਰੋਟ ਰੋਟ ਕਿਸਮ ਕਾਇੰਡ ਕਾਇੰਡ ਸੱਦਾ ਇਨਵਾਈਟ ਇਨਵਾਈਟ ਭੂਤ ਗੋਸਟ ਗੋਸਟ ਆਪਸੀ ਮਿਊਚੁਅਲ ਮਿਊਚੁਅਲ